हेलो गाइस, वेलकम करते हैं आज के नए व्लॉग में। आज आप लोगों के साथ हम शेयर करने जा रहे हैं पिकॉक। ये ब्लू पर हैं इसके जी। ये सबसे खूबसूरत मेल है जी। ये देखें, इसकी पर देखें, इसकी विंग्स देखें। सबसे खूबसूरत मेल है जी। ये अपनी फ़ीमेल को तलाश कर रहा है। इसकी वाइट फ़ीमेल हमने रखी हुई है। ਐ इसको भी वो भी ਠੂੰਗੇ तलाश ਮਾਰਦਾ कर रहा ਹੀ है। ਬੜਾ ਅਟੈਕ ਕਰਦਾ ਹੀ ਪੂਰਾ। ਵੇਖੇ ਮੇਰੇ ਪਿੱਛੇ ਪਿੱਛੇ ਘੁੰਮਣ ਡਿਆ। ਮੈਂ ਇਹਨੂੰ ਦਾਣੇ ਵੈਸੇ ਪਾਣਾ ਨਾ ਤਾਂ ਕਰਕੇ। ਪਾਣੇ ਦਾਣੇ ਤੈਨੂੰ। ਹੁਣ ਤੇਰਾ ਮਾਲਕ ਤੇ ਹਾਲੇ ਯਾਰ ਹੈ ਰਾਜ ਤੇ ਨਹੀਂ ਹੋ ਰਿਹਾ। ਚਾਰ ਚਫੇਰੇ ਮੇਰੇ ਘੁੰਮੀ ਜਾ ਰਿਹਾ। ਹੁਣ ਮੈਂ ਇੱਧਰ ਨੂੰ ਜਾਣਾ ਤੈਨੇ ਮੇਰੇ ਮਗਰ ਆ ਜਾਣਾ। ਐ ਵੇਖ ਐ ਮੁੜ ਗਈ। ਆ ਮੋਰ ਵੀ ਆਇਆ ਖੂਬਸੂਰਤ। ਚਾਚਾ ਅਕਬਰ ਜ਼ਿੰਦਾਬਾਦ। ਵੋਟ ਪੀਟੀਆਈ ਦਾ। ਇੱਕ ਮੱਝ ਕਿੱਧਰ ਗਈ ਹੈ? ਉਹ ਇਹ ਛੋਟੀ ਵੱਛੀ ਦੀ ਸਰਜਰੀ ਕਰਾਣੀ ਹੈ ਸਿੰਗਾਂ ਦੀ। ਇਹ ਮੁੰਜੀ ਖਾ ਮੁੰਜੀ। ਰਾਣੇ ਹੋਰਾਂ ਮੁੰਜੀ ਡੱਕ ਛੜੀ ਦੀ ਆ। ਅੱਛਾ ਅੱਛਾ, ਚਾਵਲ ਘਰ ਲਈ। ਪੰਖ ਕਿੱਡੇ ਪਿਆਰੇ ਨੇ। ਚੱਲ ਦੋਸਤੋ, ਆਪਣੀ ਛੱਤ ਤੋਂ ਵਿਊ ਦੇਖੋ ਸਾਡੀ ਹਵੇਲੀ ਦਾ। ਆ ਮੋਰ ਵੀ ਆਇਆ। ਰਾਣਾ ਧਾਰਾਂ ਕੱਢਣ ਲੱਗਾ। ਕੱਢ ਯਾਰ, ਧਾਰਾਂ ਹਨੇਰਾ ਹੋ ਗਈ। ਤੈਨੂੰ ਕਹੇ ਮੋਰ ਨੂੰ ਦਾਣੇ ਦੂਣੇ ਪਾ ਯਾਰ ਥੋੜੇ। ਕਿ ਪਾਣੀ ਡਾਣਾ ਪਹਿਲੇ। ਪਾਣੀ ਵੀ ਡਾਣਾ। ਕੰਮ ਮੁੱਕਦੇ ਨੇ ਬੰਦੇ ਦੇ। ਜ਼ਿਮੀਦਾਰ ਬਸ ਆ ਕੰਮ ਕਰ ਲਿਆ ਤੇ ਵਿਹਲਾ। ਇਹ ਕਰ ਲਿਆ ਪੱਠੇ ਪਾਲੇ ਤੇ ਵਿਹਲਾ। ਪਾਣੀ ਡਾਹ ਲਿਆ ਤੇ ਵਿਹਲਾ। ਧਾਰਾਂ ਕੱਢ ਲੀਆਂ ਤੇ ਵਿਹਲਾ। ਰੇੜੀ ਕਿੱਥੋਂ ਲਿਆਣੀ ਆ? ਹੈਂ? ਉਹ ਅੰਦਰ ਚਲੀ ਗਈ। ਚਲੀਏ ਪਿੰਡ ਨੂੰ। ਧਾਨਾਂ ਹੋ ਗਈਆਂ ਨੇ। ਹੈਂ? ਉਹ ਸ਼ਟਾਲਾ ਖਾਈ ਜਾਂਦਾ ਛੋਟਾ ਮੋਰ। ਅੱਛਾ, ਇਹ ਤੇ ਦਾਣਾ ਨਹੀਂ ਖਾਂਦੇ। ਇਹਦਾ ਕਬੂਤਰਾਂ ਦਾ ਦਰਵਾਜ਼ਾ ਤੇ ਖੋਲ ਛੱਡ ਰਹਾ। ਨਹੀਂ ਤੇ ਰਹਿਣ ਦੇ, ਸ਼ਾਮ ਪੈ ਗਈ ਹੈ।